ਕੈਨੇਡਾ ਦੇ ਵਿੱਚ ਬੈਂਫ ਨੈਸ਼ਨਲ ਪਾਰਕ ਦੇ ਵਿੱਚ ਹਾਈਕਿੰਗ ਕਰਨ ਵਾਲਿਆਂ ਲਈ ਇੱਕ ਮਹੱਤਵਪੂਰਨ ਚੇਤਾਵਨੀ ਜਾਰੀ ਕੀਤੀ ਗਈ ਹੈ। ਪਾਰਕਸ ਕੈਨੇਡਾ ਨੇ ਦੱਸਿਆ ਕਿ ਇਸ ਬਸੰਤ ਦੇ ਮੌਸਮ ਦੌਰਾਨ ਕਈ ਹਾਈਕਰਸ ਨੂੰ ਰੈਸਕਿਊ ਕਰਨਾ ਪਿਆ, ਜਿਸ ਦੇ ਕਾਰਨ ਹੁਣ ਖਤਰੇ ਦੀ ਸੂਚਨਾ ਜਾਰੀ ਕਰ ਦਿੱਤੀ ਗਈ ਹੈ। ਪਾਰਕ ਦੇ ਅਧਿਕਾਰੀਆਂ ਦੇ ਮੁਤਾਬਕ ਕਈ ਮਸ਼ਹੂਰ ਟ੍ਰੇਲ ਇਸ ਸਮੇਂ ਐਵਲਾਂਚ ਯਾਨੀ ਕਿ ਬਰਫ਼ ਖਿਸਕਣ ਦੇ ਖਤਰੇ ਹੇਠ ਹਨ। ਬਿਨਾਂ ਸਹੀ ਟ੍ਰੇਨਿੰਗ ਅਤੇ ਸਾਜ਼ੋ ਸਮਾਨ ਤੇ ਇਹਨਾਂ ਟ੍ਰੇਲਸ ਤੇ ਜਾਣ ਦੀ ਮਨਾਹੀ ਹੈ। ਇਹਨਾਂ ਦੇ ਵਿੱਚ ਮਾਊਂਟ ਰੰਡਲ ਦੇ ਵੱਲ ਜਾਣ ਵਾਲਾ ਰਾਸਤਾ, ਕੋਰੀ ਪਾਸ ਲੂਪ, ਸਲਫਰ ਮਾਊਂਟੇਨ ਦੇ ਅਨऑफिशियल ट्रेल्स, लेक लुइस इलाके ਦੇ ਕਈ ਰਾਸਤੇ ਜਿਵੇਂ ਕਿ ਲੇਕ ਐਗਨੈਸ, ਬਿਗ ਬੀ ਹਾਈਵ, ਲਿਟਲ ਬੀ ਹਾਈਵ ਅਤੇ ਪਲੇਨ ਆਫ ਦ ਸਿਕਸ ਗਲੇਸ਼ੀਅਰਸ ਵਰਗੇ ਟ੍ਰੇਲ ਸ਼ਾਮਲ ਹਨ। ਅਧਿਕਾਰੀਆਂ ਨੇ ਦੱਸਿਆ ਕਿ ਇਹ ਟ੍ਰੇਲ ਆਮ ਤੌਰ ਤੇ ਗਰਮੀਆਂ ਦੇ ਵਿੱਚ ਖਾਸ ਕਰਕੇ ਜੂਨ ਮਹੀਨੇ ਦੇ ਵਿਚਕਾਰ ਸੁਰੱਖਿਅਤ ਮੰਨੇ ਜਾਂਦੇ ਹਨ। ਇਸ ਵੇਲੇ ਇਹਨਾਂ ਤੇ ਬਰਫ਼ ਅਤੇ ਬਰਫੀਲੀ ਪਰਤ ਮੌਜੂਦ ਹੈ, ਜਿਸ ਦੇ ਕਾਰਨ ਹਾਲਾਤ ਅਸਥਿਰ ਹੋ ਸਕਦੇ ਹਨ। ਪਾਰਕਸ ਕੈਨੇਡਾ ਨੇ ਸਲਾਹ ਦਿੱਤੀ ਹੈ ਕਿ ਲੋਕ ਹਾਈਕਿੰਗ ਐਪਸ ਤੇ ਦਿੱਤੀ ਗਈ ਜਾਣਕਾਰੀ ਤੇ ਪੂਰੀ ਤਰ੍ਹਾਂ ਨਿਰਭਰ ਨਾ ਹੋਣ, ਕਿਉਂਕਿ ਹਾਲਾਤ ਤੇਜ਼ੀ ਦੇ ਨਾਲ ਬਦਲ ਜਾਂਦੇ ਹਨ। ਹਾਈਕਿੰਗ ਤੋਂ ਪਹਿਲਾਂ ਸਰਕਾਰੀ ਵੈਬਸਾਈਟ ਤੋਂ ਤਾਜ਼ਾ ਟ੍ਰੇਲ ਰਿਪੋਰਟ ਚੈੱਕ ਕਰਨਾ ਜ਼ਰੂਰੀ ਹੈ। ਅਧਿਕਾਰੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਦੇ ਕੋਲ ਸਹੀ ਤਜਰਬਾ ਤੇ ਸੇਫਟੀ ਦੇ ਲਈ ਸਾਜ਼ੋ ਸਮਾਨ ਨਹੀਂ ਹੈ ਤਾਂ ਇਹਨਾਂ ਟ੍ਰੇਲਸ ਤੋਂ ਦੂਰ ਹੀ ਰਹਿਣ।